بسم اللہ الرحمن الرحیم السلام علیکم دوستو میں جی رانا عبد الواحد خان تے تسی دیکھ دیو پے پاک پنجاب ٹی وی تے دوستو اج دی اس ویڈیو دے وچ تھانو دکھاواں گے جی ایک بڑا شاندار رقبہ وے 11 کلے تے 2 کنالاں دا رقبہ اے تے اے رقبہ جی سب واسطے فائدہ مند اے کوئی بھی دوست جڑا زمین خریدنا چاہندا اے او دی وجہ میں تھانو دسدا جی اگر کوئی دوست زمینداری کرنا چاہندا ہے تے او دے واسطے تسی فصل دیکھ سکدے ہو جی اے سٹالا وغیرہ تے تھانوں دی گندم جڑی ہے او بھی دکھانے ہیں کہ فصل بڑی زبردست ہوندی ہے ا سامنے ٹوبل لگا جی او سامنے تسی دیکھ سکدے ہو اے آ دیکھو جی ٹوبل پہلی دے وچ لگے ہے کسی چیز دی کوئی ٹینشن نہیں رستہ دا کوئی پرابلم نہیں ایک ا سامنے تسی دیکھ دیو پے جی اے رستہ ہوندا ہے پے مکاناں دے نال ہوندی تے دوسرا رستہ اے بھی اگو اس سائیڈ نو یعنی کہ دو سائیڈاں تو اینوں رقبے نو رستہ لگدا ہے اس تو بعد پھر اس سائیڈ تے جائیے ادھر بھی اے ادھروں بھی اینوں رستہ لگدا ہے دے نال نال تے ہن تھانوں دسنے ہاں جی انویسٹراں واسطے اے کیویں فائدہ مند اے اے دوستو پنڈ تسی دیکھ سکدے ہو بالکل پنڈ دے نال اے زمین ہے جتھے اسی بیٹھے ہاں اے زمین ہے اے 9 کنالاں دا ایک جڑا نا اس لین دے وچ 9 ایکڑ ہے وے ਤੇ ਇਹ ਤੁਸੀਂ ਉਹਦੇ ਨਾਲ ਹੀ ਕੋਈ ਮਤਲਬ ਕਿ ਲਹਿਦਾ ਨਹੀਂ ਇਹ ਨਾ ਇਹ ਸਮਝੋ 9 ਏਕੜ ਕਨਾਲ ਦਾ ਇਹ ਇੱਕ ਖਤਾ ਅਤੇ ਬਾਕੀ ਇਹ ਨਾਲੋਂ ਇੱਥੋਂ ਲੈਣ ਸ਼ੁਰੂ ਹੁੰਦੀ ਅਤੇ ਤੋੜ ਅਗਲੀ ਸਾਈਡ 'ਤੇ ਇੱਥੋਂ ਤੁਸੀਂ ਦੇਖ ਸਕਦੇ ਹੋ ਕਿ ਇੱਧਰੋਂ ਸ਼ੁਰੂ ਹੋ ਕੇ ਇੱਕ ਇਹ 9 ਕਨਾਲ ਹੈ ਅੱਗੋਂ ਇਹ ਏਕੜ ਸ਼ੁਰੂ ਹੋ ਜਾਂਦਾ ਇੱਕ ਏਕੜ 2 3 ਅਤੇ 4 ਏਕੜ ਇਸ ਲਾਈਨ ਦੇ ਵਿੱਚ ਨੇ ਇਕੱਠੇ ਬਿਲਕੁਲ ਕੋਈ ਮਤਲਬ ਵਿੱਚ ਰਸਤਾ ਨਹੀਂ ਕੋਈ ਕਿਸੇ ਦਾ ਵਿੱਚ ਹਿੱਸਾ ਨਹੀਂ ਕਿਸੇ ਹੋਰ ਦੀ ਜ਼ਮੀਨ ਨਹੀਂ ਦੇ ਨਾਲ ਬਿਲਕੁਲ ਇਕੱਠੇ 4 ਕਿੱਲਿਆਂ ਦੀ ਲੈਣ ਹੈ ਅਤੇ ਇੱਕ ਕਨਾਲ 9 ਇੱਕ ਕਿੱਲਾ ਅਤੇ 9 ਇੱਕ ਕਨਾਲ ਦਾ ਖਤਾ ਹੈ ਯਾਨੀ ਕਿ 5 ਕਿੱਲੇ ਅਤੇ ਇੱਕ ਕਨਾਲ ਨਾਲ ਹੀ 2 ਕਿੱਲੇ ਇਹ 6 ਕਿੱਲੇ 7 ਕਿੱਲੇ ਅਤੇ 1 ਕਨਾਲ ਯਾਨੀ ਕਿ ਇਕੱਠਾ ਰਕਬਾ ਬਿਲਕੁਲ ਉਸ ਤੋਂ ਬਾਅਦ ਫਿਰ ਉਹ ਸਾਹਮਣੇ ਤੁਸੀਂ ਦਰਖਤ ਦੇਖਦੇ ਹੋ ਪੇ ਉਹ ਦਰਖਤਾਂ ਦੇ ਨਾਲ 4 ਕਿੱਲੇ ਰਕਬਾ ਉੱਥੇ ਕਰਕੇ ਵੀ ਇਕੱਠਾ ਉਹ ਵੀ ਬਿਲਕੁਲ ਇਕੱਠਾ 4 ਕਿੱਲੇ ਹੁਣ ਤੁਹਾਨੂੰ ਇੱਕ ਦਫਾ ਮੈਂ ਦੱਸਦਾ ਜੀ ਇਹ ਤੁਸੀਂ ਇਹਦੇ ਨਾਲ ਰਸਤਾ ਦੇਖ ਸਕਦੇ ਹੋ ਇਹ ਸਾਹਮਣੇ ਨਾਲ ਨਾਲ ਬਿਲਕੁਲ ਮਕਾਨਾਂ ਦੇ ਨਾਲ ਜ਼ਮੀਨ ਹੈ ਇਹ ਤੁਸੀਂ ਦੇਖ ਸਕਦੇ ਹੋ ਆ ਟਰੈਕਟਰ ਜਿੱਥੋਂ ਲੰਘਦਾ ਪਿਆ ਇੱਥੇ ਤੱਕ ਇੱਧਰੋਂ ਅੱਗੋਂ ਇਹ ਦੂਸਰੀ ਲਾਈਨ ਇੱਥੋਂ ਸ਼ੁਰੂ ਹੁੰਦੀ ਹੈ ਜਨਾਬ ਅਤੇ ਇਹ 4 ਕਿੱਲਿਆਂ ਦੀ ਲਾਈਨ ਜਾਂਦੀ ਹੈ ਉਹ ਸਿੱਧੀ ਉੱਥੇ ਤੱਕ ਨਾਲ ਹੀ 2 ਕਿੱਲੇ ਪਰਲਾਂ ਉਹ ਤੁਸੀਂ ਮਸ਼ੀਨ ਦੇਖਦੇ ਹੋ ਪਏ ਇਸੇ ਲਾਈਨ ਦੇ ਨਾਲ ਹੀ ਅਗਲੀ ਲਾਈਨ ਦੇ ਵਿੱਚ 2 ਕਿੱਲੇ ਯਾਨੀ ਕਿ ਟੋਟਲ 7 ਕਿੱਲੇ ਅਤੇ 1 ਕਨਾਲ ਰਕਬਾ ਇਹ ਵੇ 4 ਕਿੱਲੇ ਰਕਬਾ ਉਹ ਸਾਹਮਣੇ ਜਿਹੜਾ ਤੁਹਾਨੂੰ ਦੱਸਿਆ ਉਹ ਸਾਹਮਣੇ ਜਿਹੜੇ ਦਰਖਤ ਨਜ਼ਰ ਆਉਂਦੇ ਨੇ ਉਹਨਾਂ ਦੇ ਨਾਲ ਹੈ ਟੋਟਲ ਹੈ ਜੀ 11 ਕਿੱਲੇ ਅਤੇ 2 ਕਨਾਲ ਰਕਬਾ ਇਹ ਸਾਰਾ ਫਾਰ ਸੇਲ ਹੈ ਜ਼ਮੀਨ ਨੂੰ ਆਪਣਾ ਹੀ ਇਹ ਖਾਲ ਤੁਸੀਂ ਦੇਖ ਸਕਦੇ ਹੋ ਸਾਹਮਣੇ ਟੂਬਲ ਲੱਗਿਆ ਹੋਇਆ ਕੋਈ ਰਸਤੇ ਦੀ ਟੈਨਸ਼ਨ ਨਹੀਂ ਪਾਣੀ ਦੀ ਮਸਲਾ ਨਹੀਂ ਪਾਣੀ ਦੋਸਤੋ ਇੱਥੇ ਤਕਰੀਬਨ 40-45 ਫੁੱਟਾਂ ਦਾ ਬੋਰ ਹੁੰਦਾ ਜੀ ਜੀ ਪਾਣੀ ਆ ਜਾਂਦਾ ਪਾਣੀ ਦਾ ਕੋਈ ਮਸਲਾ ਨਹੀਂ ਫਿਰ ਇਹਨੂੰ ਕੋਈ ਹੋਰ ਕਿਸੇ ਤਰ੍ਹਾਂ ਦੀ ਕੋਈ ਟੈਨਸ਼ਨ ਨਹੀਂ ਬੜੀ ਜ਼ਬਰਦਸਤ ਜ਼ਮੀਨ ਹੈ ਅਤੇ ਜਿਹੜਾ ਕੋਈ ਦੋਸਤ ਖਰੀਦਣਾ ਚਾਹੁੰਦਾ ਜੀ ਇਨਵੈਸਟ ਕਰਨ ਵਾਸਤੇ ਪੈਸਾ ਉਹਨੂੰ ਮੈਂ ਇੱਕ ਤਰੀਕਾ ਦੱਸਦਾ ਉਹਦੇ ਵਾਸਤੇ ਦੋਸਤੋ ਇੱਕ 9 ਕਨਾਲ ਦਾ ਖਤਾ ਹੈ ਅਤੇ ਇਸ ਲਾਈਨ ਦੇ ਵਿੱਚ ਸਿਰਫ ਅਸੀਂ 2 ਕਿੱਲੇ ਦੇ ਵਿੱਚ ਮਿਲਾਉਂਦੇ ਹਾਂ ਯਾਨੀ ਕਿ ਟੋਟਲ 3 ਕਿੱਲੇ ਮਿਲਾ ਲਓ 3 ਕਿੱਲਿਆਂ ਦਾ ਅਗਰ ਉਹ ਪਲਾਟ ਇਹਦੀ ਕੱਟ ਕੇ ਅਤੇ ਇਹਨੂੰ ਸੇਲ ਕਰਦਾ ਤਾਂ ਕੋਈ ਮੁਸ਼ਕਲ ਨਹੀਂ ਬੜੀ ਆਸਾਨੀ ਦੇ ਨਾਲ ਸੇਲ ਹੋ ਜਾਣਗੇ ਕਿਉਂਕਿ ਦੇਖ ਸਕਦੇ ਬਿਲਕੁਲ ਪਿੰਡ ਦੇ ਨਾਲ ਕੋਈ ਇੱਕ ਕਿੱਲਾ ਵੀ ਦੂਰ ਨਹੀਂ ਹੈ ਉਹਦੇ ਵਿੱਚ ਅਗਰ ਰੇਟ ਜਿਹੜਾ ਨਾ ਇਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਇਹ ਨਾਲ ਇੱਥੇ ਸੇਲ ਹੋਇਆ ਜੀ 1 ਲੱਖ ਰੁਪਏ ਤੋਂ ਮਰਲਾ ਸੇਲ ਹੋਇਆ ਉਹ ਤਕਰੀਬਨ 10 ਮਰਲੇ ਉਹਨਾਂ ਨੇ ਸੇਲ ਕੀਤੀ ਹੈ ਅਤੇ ਉਹ 1 ਲੱਖ ਤੋਂ ਅਗਰ ਇਹਦਾ ਇਸ ਮਰਲੇ ਦਾ ਤੁਸੀਂ ਰੇਟ 50,000 ਰੁਪਇਆ ਵੀ ਲਗਾਓ ਨਾ ਮਰਲਾ ਕਿਉਂਕਿ 50,000 ਦੇ ਨਾਲ ਤਾਂ ਬੜੀ ਆਸਾਨੀ ਦੇ ਨਾਲ ਸੇਲ ਹੋ ਜਾਂਦੀ ਹੈ ਪਲਾਟ ਕੋਈ ਮਸਲਾ ਨਹੀਂ ਇਹਨਾਂ ਪਿੰਡਾਂ ਦੇ ਵਿੱਚ ਵੀ ਅਤੇ ਇਹ 3 ਕਿੱਲੇ ਅਗਰ ਤੁਸੀਂ ਸੇਲ ਕਰਦੇ ਹੋ ਤਾਂ ਤੁਹਾਡਾ ਤਕਰੀਬਨ 2.5 ਕਰੋੜ ਰੁਪਇਆ ਵਿੱਚੋਂ ਨਿਕਲ ਜਾਂਦਾ ਜੀ ਰਕਮ ਦੇ ਵਿੱਚੋਂ ਪਿੱਛੇ ਤੁਹਾਨੂੰ ਜਿਹੜੀ ਜ਼ਮੀਨ ਬਚਦੀ ਹੈ ਉਹ ਤੁਸੀਂ ਖੁਦ ਉਹਦਾ ਹਿਸਾਬ ਲਗਾਉਣਾ ਬੜੇ ਹੀ ਘੱਟ ਪੈਸਿਆਂ ਦੇ ਵਿੱਚ ਬਚਦੀ ਹੈ ਅਤੇ ਇਹਦਾ ਤੁਸੀਂ ਮੁਕੰਮਲ ਜਿਹੜਾ ਰਿਵਿਊ ਕਰ ਲਿਆ 11 ਕਿੱਲਿਆਂ ਦੇ ਰਕਬਾ ਵੇ ਜਿਹਦੇ ਵਿੱਚੋਂ 3 ਕਿੱਲੇ ਬੜੀ ਆਸਾਨੀ ਦੇ ਨਾਲ ਪਲਾਟਾਂ ਦੇ ਵਿੱਚ ਵੀ ਸੇਲ ਹੋ ਸਕਦੀ ਹੈ ਅਤੇ ਬਾਕੀ ਤੁਸੀਂ ਦੇਖ ਲਵੋ ਇਹਦਾ ਜਿਹੜਾ ਠੇਕਾ ਵੇ ਇਹ ਠੇਕਾ ਤਕਰੀਬਨ 50,000 ਤੋਂ 60,000 ਦੇ ਦਰਮਿਆਨ 'ਚ ਚੱਲਦਾ ਪਾਣੀ ਦਾ ਤੁਹਾਨੂੰ ਦੱਸਿਆ 40-45 ਫੁੱਟਾਂ ਦੇ ਵਿੱਚ ਕਿਸੇ ਚੀਜ਼ ਦੀ ਕੋਈ ਟੈਨਸ਼ਨ ਨਹੀਂ ਪਿੰਡ ਦੇ ਬਿਲਕੁਲ ਨਾਲ ਪੱਕੀ ਸੜਕ ਆਉਂਦੀ ਜੀ ਪਿੰਡ ਦੇ ਵਿੱਚ ਅੱਗੋਂ ਫਿਰ ਉਹਦੇ ਨਾਲ ਹੀ ਆ ਰਕਬਾ ਜੇ ਸੜਕ ਤੋਂ ਮਤਲਬ ਕਿ ਅੱਗੇ ਕੱਚਾ ਰਸਤਾ ਹੁੰਦਾ ਪਿੱਛੋਂ ਪੱਕਾ ਰਸਤਾ ਅਤੇ ਪਿੰਡ ਦੇ ਬਿਲਕੁਲ ਨਾਲ ਕੋਈ ਸੇਲ ਵੀ ਕਰਨਾ ਚਾਹੇ ਤਾਂ ਕੋਈ ਮੁਸ਼ਕਲ ਨਹੀਂ ਹੈ ਅਤੇ ਦੋਸਤੋ ਤੁਸੀਂ ਮੁਕੰਮਲ ਗੱਲਬਾਤ ਭਾਈ ਅਬਦੁਲ ਵਾਹਿਦ ਦੀ ਸੁਣ ਲਓ ਦੋਸਤੋ ਭਾਈ ਦਾ ਨਾਮ ਵੀ ਅਬਦੁਲ ਵਾਹਿਦ ਹੈ ਅਤੇ ਮੇਰਾ ਨਾਮ ਵੀ ਅਬਦੁਲ ਵਾਹਿਦ ਹੈ ਮੈਂ ਥੋੜ੍ਹੀ ਆਵਾਜ਼ ਇਸ ਵਾਸਤੇ ਲਾਈ ਜਾਂਦਾ ਕਿ ਕਈ ਦੋਸਤ ਕਹਿੰਦੇ ਪਏ ਸੀ ਕਮੈਂਟ ਕਰਦੇ ਸੀ ਕਿ ਆਪਣਾ ਅਬਦੁਲ ਵਾਹਿਦ ਦੀ ਆਵਾਜ਼ ਚੇਂਜ ਇਸ ਤਰ੍ਹਾਂ ਕਰਦੇ ਸੀ ਦੋਸਤੋ ਜਿਹੜਾ ਭਾਈ ਨੇ ਆਪਣੀ ਮੂਵੀ ਸੈਂਡ ਕੀਤੀ ਉਹਨਾਂ ਦਾ ਨਾਮ ਵੀ ਅਬਦੁਲ ਵਾਹਿਦ ਅਤੇ ਮੇਰਾ ਨਾਮ ਵੀ ਅਬਦੁਲ ਵਾਹਿਦ ਹੈ ਦੋਸਤੋ ਮੇਰੀ ਰਿਹਾਇਸ਼ ਤਹਿਸੀਲ ਆਸ ਵਾਲਾ ਜ਼ਿਲ੍ਹਾ ਪਾਕਪਤਨ ਅਤੇ ਭਾਈ ਉਰੀ ਜ਼ਿਲ੍ਹਾ ਸ਼ਾਹਕੋਟ ਦੀ ਰਿਹਾਇਸ਼ੀ ਨੇ ਦੋਸਤੋ ਸਿਰਫ ਇਹਦੇ ਕੀਮਤ ਰਹਿ ਗਈ ਸੀ
इनकी डिमांड की भाई अब्दुल वाहद ने 40 लाख फी एकड़ के हिसाब न। दोस्तों बाकी मुकम्मल गलबात इन कर चुके हैं, सिर्फ डिमांड रह गई सी। डिमांड की फी एकड़ की 40 लाख रुपया। दोस्तों 40 लाख रुपया फी एकड़ डिमांड है, कमी पेशी प्यार मुहब्बत हो जाएगा। भाई अब्दुल वाहद का वट्सअप नंबर कॉल नंबर तुम्हें भावों सामने स्क्रीन पर नज़र आ गया होना है। तो दोस्तों थोड़ी सारी वीडियो पसंद आए, सारी वीडियो लाइक तो शेयर जरूर करो, तो चैनल में सबसक्राइब लाजमी कर दीजिए, बेल आइकन लाजमी दबाओ ताकि साड़ी अगली वीडियो का नोटिफिकेशन थोड़े तक पहुँचे। तुम वीडियो देखो सब तो पहले, किसी दोस्त ने गल करनी हो मेरे नाल, दोस्तों मेरा वट्सअप नंबर लगे होंगे हर मूवी की डिस्क्रिप्शन के, क्योंकि आप प्रमाण सिर्फ वो चीज़ दिखाने जी बिल्कुल ओरिजिनल होंगी है, जी कि बराए सेल होंगी है, अपनी गरंटी होंगी कि अपने चैनल पर कोई मूवी भी फेक या झूठी नहीं होंगी, ये अपनी गरंटी है दोस्तों कि तुम्हें वो मूवी मिलेगी, वो जमीन मिलेगी, घर प्लाट वगैरह जरा कि बराए सेल होगा। तो दोस्तों इंशाल्लाह ताला मिलेंगे अगली वीडियो से, खुदा हाफिज़।